हाँ जी, सत श्री अकाल जी सारिਆਂ ਨੂੰ। ਤੇ ਲੋ स्वागत है अज की अपनी एक होर वीडियो ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ 3D ਕਲਟੀਵੇਟਰ ਬਣਾਏ ਨੇ। ਜਿੱਦਾਂ ਤੁਸੀਂ ਵੇਖ ਸਕਦੇ ਹੋ ਆਪਾਂ ਸਾਰੇ ਅਸੈਂਬਲ ਕਰ ਚੁੱਕੇ ਹਾਂ। ਇਸ ਤਰ੍ਹਾਂ ਦਾ ਜਿਹੜਾ ਆਪਾਂ ਕਲਟੀਵੇਟਰ 3D ਪ੍ਰਿੰਟ ਕਰਾਂਗੇ, ਅੱਗੇ ਤੁਹਾਨੂੰ ਇਸ ਵੀਡੀਓ 'ਚ ਪਤਾ ਲੱਗ ਜੂਗਾ ਕਿੱਦਾਂ ਆਪਾਂ ਇਹਨੂੰ ਅਸੈਂਬਲ ਕਰਦੇ ਹਾਂ। ਹਾਂਜੀ, ਆ ਵੇਖੋ ਜੀ, ਇਸ ਤਰ੍ਹਾਂ ਆਪਣੇ ਟਰੈਕਟਰ ਦੇ ਪਿੱਛੇ ਜਿਹੜਾ ਵਰਕ ਕਰਦਾ ਕਲਟੀਵੇਟਰ ਆਪਣੇ। ਤੇ ਉਸ ਤੋਂ ਇਲਾਵਾ ਆਪਣੇ ਜਿਹੜੇ ਟਰੈਕਟਰ ਦੀ ਲਿਫਟ ਵੀ ਠੀਕ ਕਰ ਲਈ ਆਪਾਂ, ਸਰਵੋ ਮੋਟਰ ਚੇਂਜ ਕਰ ਚੁੱਕੇ ਹਾਂ ਦੀ। ਤੇ ਬਾਕੀ ਤੁਸੀਂ ਵੀਡੀਓ ਅੱਗੇ ਵੇਖ ਲਓ ਇਹਨੂੰ किद्दां बनाया, किद्दां प्रिंट किया, किद्दां इनू असैंबल किया आपां सारा। ये जिहड़ा एडजस्टेबल ने इस दे देखो इस तरह। बाकी अगे तुहानूं पता लग जूगा सारा। ठीक है जी, चलो जी वीडियो करते हैं आपां कंटिन्यू।